और बड़ी क्लैरिटी नाल सानू मास्टर जी के जीवन बारे दस के गए श्री रघुविंद्र अमृत साहब सत्कारयोग श्रोमणी अकाली दल के बहुत सीनियर लीडर साहब बलविंदर सिंह जी भूदर साहब साढ़े बहुत परम मित्र सारे विराजमान हैं दिल्ली गुरुद्वारा मैनेजमेंट कमेटी के मैंबर साहबान कालका जी सत्कारयोग जथेदार साहब लेख रिशपाल सिंह जी के सपुत्र और बहुत सारे पतवंते सज्जन जो सामने विराजमान हैं सब भैनों के भावों दिल्ली दिन इस करके बहुत संस्था जी को मुबारकबाद और श्रोमणी अकाली दल दिल्ली को मुबारकबाद देने का बन रहा है कि सरदार त्रिलोचन सिंह जे हिस्ट्री और पॉलिटिक्स से और मास्टर जी के जीवन के अगर लिविंग लेजेंड मैं कहा और सरदार त्रिलोचन सिंह जी हैं उन्होंने भी बहुत आपा हासिले इस मौके से इस मौके पर ज्यादा विस्तार नाल कोई गल कहे ना मैं कुछ निजी दो चार जो मास्टर जी नाल मेरे पिता जी का लेख सरदार गुरमीत सिंह और ऑल इंडिया सिख स्टूडेंट फेडरेशन जी 1944 मास्टर जी ने अपने बहुत दूर अंदेश दिमाग नाल बनाई गई और ज्ञानी करतार सिंह और सोच नाल विचार नाल बनाई गई उसका जो संबंध रहा उसका जिक्र करके दो चार मिनट मैं तो आग्ञा लवाना क्योंकि समा बड़ा घट है मैं तो चाहता थी कि अज की सभा में प्रोफेसर सानू इन्नी जानकारी वो देके गए हैं जिड़ी कि अपने आप में एक लामिसाल जानकारी है सानू अजे सेमिनार सिख कम्यूनिटी और साड़ी अगली जनरेशन बड़े घट सुन मिलते हैं इस करके बहुत रवीले गलत उन्होंने कही ने मैं अपने शुरुआती पिता की डायरी चो मास्टर जी की जिंदगी बारे वो डायरी लिखते सन पुराने बंदे सारे डायरी लिखते हैं उन्होंने कहा कि अगर किसी पंथक लीडर ने सारे हिंदुस्तान में अगर जनरल एक्सेप्टेबिलिटी सारी कास्ट क्रीड तो ऊपर जाके अगर किसी को नेता बनिया पंजाब और हिंदुस्तान ने कौम ने वो मास्टर तारा सिंह जी को बनिया हो सकता हूँ दो पीरियड से इंटेलैक्चुअल बंदे बैठे है गल उ करनी चाहिए है जो अंक्रिया पे आधारित हो गए ना वो पीरियड इज बिटवीन 1920 and 1947 सताई वरे जेड़े कौम से सब तो कष्टदायक समय उस समय जो मास्टर जी की अगुवाई है उसके बारे उस डायरी चो मैं अपने पिता जी के तेजा सिंह साबर कोई उस वे शायर होता उन्हें मास्टर जी बारे लिखा कि जिमें को हमाला हराया नहीं जा त्रिलोचन सिंह सागरां का पानी सुकाया नहीं जाता अगर भांबड़ को खाया नहीं जाता इस तरह यह भी सच्चाई है लोगों के तारा सिंह किसी को चुकाया नहीं और जो जैनिकस का जिक्र किया प्रोफेसर साहब ने क्योंकि मैनू भी मौका मिले जे एस गरेवाल साहब की मास्टर जी की 800 सफ़ों की किताब वो मेरा पुता पुत्र बर्कले तो करके आया लॉ से इतने आके खरीदी मैं नहीं खरीदी और उन्हें अंडरलाइन वो जो शब्द किए उन्होंने जो कुछ प्रोफेसर साहब ने किया है और इन दिन उन्होंने तस्वीर बड़े संखेप शब्दों में उस समय की खींची मैनू किसी होर एक संखेप मैं प्रोफेसर साहब की और सिरसा साहब की हाजिरी देना चाहना देर इज ओनली वन ब्रिटिश हु रोट ऑन पार्टीशन अगेंस्ट हिज ओन पीपल डब्ल्यू एच ऑडन ने एक नजम लिखी हिंदुस्तान की पार्टीशन उस नजम
ਰੈਡਕਲਿਫ ਲਾਈਨ ਦਾ ਐਡਾ ਵੱਡਾ ਵਿਰੋਧ ਕੀਤਾ ਉਸ ਪੁਆਇੰਟ ਨੇ ਕਿ ਹੀ ਸੈਡ ਆਈ ਨਿਊ ਰੈਡਕਲਿਫ ਹੀ ਹੈਡ ਨੈਵਰ ਕਮ ਟੂ ਇੰਡੀਆ ਬਿਫੋਰ ਕਦੇ ਉਹ ਹਿੰਦੁਸਤਾਨ ਨਹੀਂ ਆਇਆ ਸੀ ਉਹਨੂੰ ਐਡਾ ਵੱਡਾ ਕੰਮ ਸੌਂਪ ਦਿੱਤਾ ਗਿਆ ਸਟੈਲੀ ਵੁਲਪਰਟ ਇੱਕ ਬੜੇ ਵੱਡੇ ਹਿਸਟੋਰੀਅਨ ਹੈ ਜਿਨ੍ਹਾਂ ਨੇ ਜਿਨ੍ਹਾਂ ਆਫ ਪਾਕਿਸਤਾਨ ਔਰ ਅਨੇਕਾਂ ਕਿਤਾਬਾਂ ਜ਼ੁਲਫੀ ਭੁੱਟੋ ਔਰ ਸ਼ੇਨਫੁਲ ਫਲਾਈਟ ਕਿਤਾਬ ਦਾ ਨਾਂ ਦੇਖੋ ਕਿ ਬੁੱਧਦਾਨਾ ਬੁੱਧਦਿਲਾਨਾ ਪਹੁੰਚ ਜਿਹੜੀ ਅੰਗਰੇਜ਼ਾਂ ਨੇ ਕੀਤੀ ਹਿੰਦੁਸਤਾਨ ਨੂੰ ਉਹਨਾਂ ਨੇ ਜਿਸ ਪ੍ਰਕਾਰ ਬਰਬਾਦ ਕਰਕੇ ਗਏ ਔਰ ਜਿਸ ਪ੍ਰਕਾਰ ਰੈਡਕਲਿਫ ਨੂੰ ਉਸ ਨਜ਼ਮ ਵਿੱਚ ਲਿਖਿਆ ਗਿਆ ਉਹਦੇ ਕੋਲ ਕੋਈ ਨਕਸ਼ੇ ਨਹੀਂ ਸਨ ਇਹ ਸਰਦਾਰ ਤਰਲੋਚਨ ਸਿੰਘ ਦੀ ਗੱਲ 100% ਮੈਂ ਉਸਦੀ ਤਾਈਦ ਕਰਦਾ ਕਿ ਉਸ ਬੰਦੇ ਕੋਲੇ ਨਾ ਵਿਚਾਰ ਸੀ ਨਾ ਸੋਚ ਸੀ ਨਾ ਉਹਦੇ ਕੋਲੇ ਪਤਾ ਸੀ ਕਿ ਹਿੰਦੁਸਤਾਨ ਦੀਆਂ ਕਮਿਊਨਿਟੀਜ਼ ਦਾ ਔਰ ਪ੍ਰੋਪਰਟੀ ਦਾ ਔਰ ਇੱਥੋਂ ਦੇ ਜਜ਼ਬਾਤਾਂ ਦਾ ਇੱਥੋਂ ਦੇ ਸੈਂਟੀਮੈਂਟਸ ਦਾ ਕੂੰਜਾਵਾਲ ਮਮੋਲੀਆ ਦੇਸ਼ ਛੱਡੇ ਅਸੀਂ ਦੇਸ਼ ਵਿਦੇਸ਼ ਤੇ ਭੇਸ ਨਹੀਂ ਹਾਂ ਕਿਸ ਪ੍ਰਕਾਰ ਲੋਕਾਂ ਦਾ ਉਜਾੜਾ ਹੋਇਆ ਔਰ ਜ਼ੀਰਾ ਤੱਕ ਔਰ ਗੁਰਦਾਸਪੁਰ ਡਿਸਟ੍ਰਿਕਟ ਵਰਡ ਅਰਲੀਅਰ ਅਲੋਟਿਡ ਟੂ ਪਾਕਿਸਤਾਨ ਲੇਕਿਨ ਇਹ ਮਾਸਟਰ ਤਾਰਾ ਸਿੰਘ ਜੀ ਦੀ ਇੰਟਰਵੈਂਸ਼ਨ ਸੀ ਕਿ ਗੁਰਦਾਸਪੁਰ ਔਰ ਜ਼ੀਰਾ ਇੱਕ ਵਾਰੀ ਵੰਡ ਹੋਣ ਤੋਂ ਬਾਅਦ ਦੁਬਾਰਾ ਹਿੰਦੁਸਤਾਨ ਦੇ ਵਿੱਚ ਆਏ ਮਾਸਟਰ ਮੈਂ ਆਪ ਜੀ ਨੂੰ ਇਸ ਮੌਕੇ ਤੇ ਕਿਉਂਕਿ ਸਮਕਾਲੀ ਸਨ ਸਰ ਡਾਕਟਰ ਮੁਹੰਮਦ ਇਕਬਾਲ 1940 ਵਿੱਚ ਔਰ 35 ਵਿੱਚ ਜਿਹੜੀ ਉਹਨਾਂ ਦੀ ਨਜ਼ਮ ਹੈ ਮੈਨੂੰ ਤਾਂ ਇਹੋ ਲੱਗਦਾ ਕਿ ਉਹ ਨਜ਼ਮ ਮਾਸਟਰ ਤਾਰਾ ਸਿੰਘ ਜੀ ਤੇ ਇਹ ਪਿੰਡ ਝੁਕਦੀ ਹੈ ਬੜਾ ਖੂਬਸੂਰਤ ਸ਼ੇਰ ਹੈ ਪ੍ਰਵਾਨਿਤ ਹੈ ਦੁਨੀਆ ਇਸ ਦਾ ਡਾਕਟਰ ਮੁਹੰਮਦ ਇਕਬਾਲ ਦਾ ਇਹ ਸ਼ੇਰ ਨਿਗਾਹ ਬੁਲੰਦ ਸੁਖਨ ਦਿਲ ਨਵਾਜ਼ ਬੋਲੀ ਵਿੱਚ ਮਿਠਾਸ ਜਿਹੜੀ ਅਗਲੀ ਲਾਈਨ ਹੈ ਉਹ ਬੜੀ ਮਹੱਤਵਪੂਰਨ ਹੈ ਮਾਸਟਰ ਜੀ ਤੇ ਇਹਨੂੰ ਮੈਨੂੰ ਲਾਗੂ ਹੁੰਦੀ ਹੈ ਜਾਂ ਪਰ ਸੋਲ ਦੀ ਸੋਲ ਔਨ ਫਾਇਰ ਇੱਕੋ ਲੀਡਰ ਹੈ ਪੰਜਾਬ ਜੀ ਦੀ ਸਾਰਾ ਜ਼ਿੰਦਗੀ ਉਹਦੀ ਜਿਹੜੀ ਸੋਲ ਹੈ ਉਹਨੂੰ ਅੱਗ ਮੱਚਦੀ ਰਹੀ ਆਪਣੀ ਕਮਿਊਨਿਟੀ ਔਰ ਆਪਣੀ ਕੌਮ ਪ੍ਰਤੀ ਜਾਂ ਪਰ ਸੋਲ ਯਹੀ ਹੈ ਰਸਤਾ ਇਹ ਸਫ਼ਰ ਮੀਰੇ ਕਾਰਵਾਂ ਕੇ ਲਈ ਇਕਬਾਲ ਨੇ ਕਿਹਾ ਕਿ ਅਗਰ ਕੌਮ ਦਾ ਮੀਰੇ ਕਾਰਵਾਂ ਕੋਈ ਹੋਵੇ ਤਾਂ ਐਸਾ ਵੀ ਹੋਵੇ ਕਿਉਂਕਿ ਤ੍ਰਿਪਾਲ ਜੀ ਔਰ ਪੁਰਾਣੇ ਫੈਡਰੇਸ਼ਨ ਦੇ ਸਾਥੀ ਬੈਠੇ ਹੈ ਮੇਰਾ ਵੀ ਰਾਜਨੀਤਿਕ ਜੀਵਨ ਵਿਦਿਆਰਥੀ ਜੀਵਨ ਤੋਂ ਸ਼ੁਰੂ ਹੋਇਆ ਫੈਡਰੇਸ਼ਨ ਤੋਂ ਸ਼ੁਰੂ ਹੋਇਆ ਪਿਤਾ ਜੀ ਦਾ ਵੀ ਸ਼ੁਰੂ ਹੋਇਆ ਕੰਸਟੈਂਟਲੀ 75 ਈਅਰਸ ਆਫ ਪਬਲਿਕ ਲਾਈਫ ਦੀ ਡੈਰੀ ਦਾ ਚਾਰ ਬੰਦਿਆਂ ਦੀ ਗਵਾਹੀ ਹੈ ਉਹਦੇ ਵਿੱਚ ਲੁੱਕ ਐਟ ਦ ਵਿਜ਼ਨ ਆਫ ਮਾਸਟਰ ਤਾਰਾ ਸਿੰਘ ਜੀ ਕਿਆ ਬੁਲੰਦੀ ਔਰ ਦੂਰ ਅੰਦੇਸ਼ ਸੋਚ ਉਸ ਵਿਅਕਤੀ ਚਾਰ ਬੰਦਿਆਂ ਦੀ ਗਵਾਹੀ ਹੈ ਜਸਵੰਤ ਸਿੰਘ ਨੇਕੀ ਡਾਕਟਰ ਸਾਹਿਬ ਜਿਹੜੇ ਆਲ ਇੰਡੀਆ ਸਿੱਖ ਸੁਪਰਡੇਸ਼ਨ ਦੇ ਪ੍ਰੈਜ਼ੀਡੈਂਟ ਰਹੇ ਸਰਦਾਰ ਸਰੂਪ ਸਿੰਘ ਅਮਰ ਸਿੰਘ ਅੰਬਾਲਵੀ ਤੇ ਸਰਦਾਰ ਭਾਨ ਸਿੰਘ ਔਰ ਮੇਰੇ ਲੇਟ ਫਾਦਰ ਸਰਦਾਰ ਗੁਰਮੀਤ ਸਿੰਘ ਇਹਨਾਂ ਪੰਜ ਬੰਦਿਆਂ ਨੂੰ ਮਾਸਟਰ ਜੀ ਨੇ ਬੁਲਾਇਆ ਇਟਸ ਅ ਹਿਸਟੋਰਿਕ ਫੈਕਟ ਵਟ ਕਿੰਨੀ ਇਨਕਰੇਜਮੈਂਟ ਉਹ ਨੌਜਵਾਨ ਪੀੜ੍ਹੀ ਦਾ ਤਸੱਵਰ ਔਰ ਤਖੀਅਤ ਜੋ ਉਹਨਾਂ ਦੇ ਮਨ ਵਿੱਚ ਸੀ ਕਿ ਜਿਹੜੇ ਚੈਲੇਂਜਸ ਉਹ ਹਿੰਦੁਸਤਾਨ 'ਚ ਹੈ 27 ਵਰੇ ਤਾਂ ਆਜ਼ਾਦੀ ਤੋਂ ਪਹਿਲਾਂ ਦੇ ਚੈਲੇਂਜਸ ਨੂੰ ਫਾਈਟ ਕੀਤਾ ਔਰ ਕੋਈ ਐਸਾ ਨੇਤਾ ਹੈ ਕਿ 47 ਤੋਂ ਬਾਅਦ ਤਾਂ ਤੱਕ ਫਿਰ ਦੁਬਾਰਾ ਹਿੰਦੁਸਤਾਨ ਦੇ ਤਖ਼ਤ ਔਰ ਤਾਜ ਦੀਆਂ ਸਾਰੀਆਂ ਚੁਣੌਤੀਆਂ ਜੋ ਹਨ ਉਹਨਾਂ ਨੇ ਫੇਸ ਕੀਤੀਆਂ ਉਹ ਚਾਰ ਬੰਦੇ ਸ਼ਾਦੀ ਭਰਦੇ ਹੈ ਕਿ ਮਾਸਟਰ ਜੀ ਨੇ ਬੁਲਾ ਕੇ ਉਹਨਾਂ ਨੂੰ ਕਿਹਾ ਕਿ ਮੈਂ ਅਕਾਲੀ ਦਲ ਦਾ ਪ੍ਰਧਾਨ ਤੁਹਾਡੇ ਚੋਂ ਬੰਦਿਆਂ ਚੋਂ ਬਣਾਉਣਾ ਚਾਹੁੰਦਾ ਮੈਨੂੰ ਤੁਹਾਡੇ ਚੋਂ ਆਉਣ ਵਾਲੇ ਸਮੇਂ ਦਾ ਭਵਿੱਖ ਔਰ ਚੁਣੌਤੀਆਂ ਨੂੰ ਮੁਕਾਬਲਾ ਕਰਨ ਦਾ ਤੁਹਾਡੇ ਚੋਂ ਮੈਨੂੰ ਨਜ਼ਰ ਆਉਂਦਾ ਹੈ ਤੁਹਾਡੀ ਸ਼ਖਸੀਅਤਾਂ ਚੋਂ ਤੁਹਾਡੇ ਯੋਗਦਾਨ ਚੋਂ ਔਰ ਦੇ ਵਰ ਔਰ ਆਫਰ ਟੂ ਬੀ ਦਾ ਪ੍ਰੈਜੀਡੈਂਟ ਆਫ ਸ਼੍ਰੋਮਣੀ ਅਕਾਲੀ ਦਲ ਬਟ ਲੇਟਰ ਔਨ ਜਿਸ ਤਰ੍ਹਾਂ ਪੋਲੀਟਿਕਸ ਹੁੰਦਾ ਹੈ ਕੁਝ ਸਮਝੌਤਾ ਹੋਇਆ 57 ਵਿੱਚ ਕਾਂਗਰਸ ਨਾਲ ਮਾਸਟਰ ਜੀ ਤਾਰਾ ਸਿੰਘ ਜੀ ਦੀ ਅਗਵਾਈ ਹੈ ਔਰ ਸਮਝੌਤਾ ਹੋਣ ਨਾਲ ਕੁਝ ਬੰਦੇ ਕਾਂਗਰਸ ਚਲੇ ਗਏ ਔਰ ਉਹ ਇਲੈਕਟ ਹੋ ਗਏ ਕਾਂਗਰਸ ਜਾ ਕੇ
ਲੇਕਿਨ ਮਾਸਟਰ ਜੀ ਨੂੰ ਕਿੰਨਾ ਵੱਡਾ ਟ੍ਰਿਬਿਊਟ ਦਿੱਤਾ ਗਿਆ ਲੋਕਾਂ ਵੱਲੋਂ ਕਿ ਉਹਨਾਂ ਨੇ ਜਦੋਂ ਐਮਐਲਏ ਨੂੰ ਕਿਹਾ ਵਾਪਸ ਆ ਜਾਓ ਕਾਂਗਰਸ ਤੋਂ ਤਾਂ ਐਮਐਲਏ ਵਾਪਸ ਨਹੀਂ ਆਏ ਲੇਕਿਨ ਜਿਹੜੀ 1960 ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਹੋਈ ਉਹਨਾਂ ਦੀ ਪੰਥਕ ਸੋਚ ਕਿੰਨੀ ਦ੍ਰਿੜ ਸੀ ਕਿ 140 ਚੋਂ 136 ਸੀਟਾਂ ਵਾਸਤੇ ਤਾਰਾ ਸਿੰਘ ਜੀ ਨੂੰ ਸੋ ਮੈਂ ਤਾਂ ਮਨਜਿੰਦਰ ਜੀ ਤੁਹਾਨੂੰ ਦੋ ਗੱਲਾਂ ਦੀ ਮੁਬਾਰਕਬਾਦ ਬਹੁਤ ਦੇਣਾ ਚਾਹੁੰਦਾ ਇੱਕ ਤਾਂ ਤੁਸੀਂ ਅੱਜ ਸਾਨੂੰ ਰੋਸ਼ਨੀ ਜੋ ਇੱਕ ਰਿਕਾਰਡਿਡ ਰੋਸ਼ਨੀ ਹੈ ਰਿਵੀਲਿੰਗ ਉਹਦੇ ਪ੍ਰੋਫੈਸਰ ਸਾਹਿਬ ਰਾਹੀਂ ਦਰਸ਼ਨ ਕਰਾਤੇ ਸਰ ਤਰਲੋਚਨ ਸਿੰਘ ਹੋਰੀ ਕਿਉਂਕਿ ਮੇਰੇ ਪਿਤਾ ਦੇ ਸਾਥੀ ਰਹੇ ਆ ਉਹਨਾਂ ਦੇ ਚਰਨਾਂ 'ਚ ਬਹਿ ਕੇ ਮੈਂ ਬਹੁਤ ਕੁਛ ਸਿੱਖਿਆ ਉਹਨਾਂ ਬਾਰੇ ਤਾਂ ਅਸੀਂ ਜਾਣਦੇ ਹੀ ਹੈ ਲੇਕਿਨ ਤੁਸੀਂ ਇਸ ਮਾਸਟਰ ਜੀ ਦੀ ਇਸ ਸ਼ਤਾਬਦੀ ਨੂੰ ਆਯੋਜਿਤ ਕਰਕੇ ਸਾਰੇ ਹਿੰਦੁਸਤਾਨ ਵਿੱਚ ਕਿਉਂਕਿ ਮੈਨੂੰ ਟੂ ਬੀ ਵੈਰੀ ਫੇਅਰ ਕਾਂਗਰਸ ਆਰਗਨਾਈਜੇਸ਼ਨ ਸਾਰੇ ਇੰਡੀਆ ਜਾਣ ਦਾ ਮੌਕਾ ਮਿਲਿਆ ਮੈਨੂੰ ਕੋਈ ਘਰ ਐਸਾ ਸਿੱਖ ਕੌਮ ਦਾ ਨਜ਼ਰ ਨਹੀਂ ਆਇਆ ਜਿੱਥੇ ਮਾਸਟਰ ਤਾਰਾ ਸਿੰਘ ਜੀ ਦਾ ਨਾਮ ਸ਼ਰਧਾ ਨਾਲ ਨਾ ਲਿਆ ਜਾਂਦਾ ਹੋਵੇ ਔਰ ਪਿਆਰ ਨਾਲ ਨਾ ਲਿਆ ਜਾਂਦਾ ਔਰ ਅੰਤ ਵਿੱਚ ਇੱਕ ਫਰੈਸ਼ ਗੱਲ ਤੁਹਾਨੂੰ ਕਹਿ ਕੇ ਸ਼ਾਇਦ ਪ੍ਰੋਫੈਸਰ ਸਾਹਿਬ ਲਈ ਵੀ ਇਹ ਜਾਣਕਾਰੀ ਹੋਏਗੀ ਯੂਜੂਲੀ ਅਸੀਂ ਜਿਹੜੇ ਪੰਜਾਬ ਦੀ ਪੈਜੈਂਟਰੀ ਜਾਂ ਜੱਟ ਸਿੱਖ ਹੈ ਅਸੀਂ ਗੈਰ ਜੱਟ ਨੂੰ ਛੇਤੀ ਕਿਤੇ ਲੀਡਰ ਨਹੀਂ ਮੰਨਦੇ ਇੱਕ ਅਨਫੋਰਚੁਨੇਟ ਪਾਰਟ ਹੈ ਔਲਦੋ ਅਸੀਂ ਦਾਤ ਪਾਤ ਵਿੱਚ ਸਾਡਾ ਕੋਈ ਯਕੀਨ ਨਹੀਂ ਲੇਕਿਨ ਮਾਸਟਰ ਜੀ ਬਾਰੇ ਮਾਸਟਰ ਤਾਰਾ ਸਿੰਘ ਜੀ ਬਾਰੇ ਜਿੰਨਾ ਪੰਜਾਬ ਦਾ ਟੋਟੈਲਿਟੀ ਵਿੱਚ ਪੈਜੈਂਟ ਔਰ ਜੱਟ ਸਿੱਖ ਔਰ ਪੈਟਰੀਓਟ ਘਰਾਣੇ ਔਰ ਦੇਸ਼ ਭਗਤ ਘਰਾਣੇ ਉਹਨਾਂ ਦੇ ਨਾਲ ਲੱਗੇ ਉਹਨਾਂ ਦੀ ਸ਼ਖਸੀਅਤ ਕਰਕੇ ਉਹਦਾ ਸਭ ਤੋਂ ਵੱਡਾ ਕਾਰਨ ਇਹ ਸੀ ਕਿ ਇੱਕ ਥਾਂ ਤੇ ਮੈਂ ਉਹ ਵੀ ਸ਼ਬਦ ਪੜ੍ਹੇ ਹੈ ਜਥੇਦਾਰ ਅਖਬਾਰ ਪੁਰਾਣੇ ਅਖਬਾਰ ਸੰਭਾਲੇ ਘਰ ਵਿੱਚ ਪਏ ਹੈ ਔਰ ਸੰਤ ਸਿਪਾਹੀ ਉਹ ਅਖਬਾਰ ਦੇ ਵਿੱਚ ਲਿਖਿਆ ਕਿ ਫੋਟੋ ਹੈ ਕਿ ਟੁੱਟੀ ਮੰਜੀ ਤੇ ਮਾਸਟਰ ਤਾਰਾ ਸਿੰਘ ਜਿਹਦੇ ਕੋਲੇ ਜੈਨਕਿਨਸ ਤੇ ਜਿਸ ਤਰ੍ਹਾਂ ਕਿਹਾ ਪੰਡਿਤ ਜਵਾਹਰ ਲਾਲ ਨਹਿਰੂ ਐਟ ਦਾ ਲਾਸਟ ਮੂਮੈਂਟ ਤੱਕ ਉਹਨਾਂ ਕੋਲੇ ਆਏ ਜਿਹੜਾ ਕਿ ਉਸ ਲੀਡਰ ਦੀ ਸ਼ਖਸੀਅਤ ਔਰ ਰੁਤਬੇ ਦੀ ਬੁਲੰਦੀ ਦਾ ਬਿਆਨ ਕਰਦਾ ਲੇਕਿਨ ਇੱਕ ਟੁੱਟੀ ਮੰਜੀ ਤੇ ਬਹਿ ਕੇ ਵਿਦਆਊਟ ਐਨੀ ਰਿਸੋਰਸਿਸ ਆਪਦੇ ਲਈ ਕੋਈ ਜ਼ਿੰਦਗੀ ਦੇ ਵਿੱਚ ਚੀਜ਼ ਨਹੀਂ ਬਣਾਈ ਮਾਸਟਰ ਜੀ ਨੇ ਕੌਮ ਨੂੰ ਐਡੀ ਵੱਡੀ ਦੇਣ ਦਿੱਤੀ ਔਰ ਮੇਰੀ ਇਹ ਖੁਸ਼ਕਿਸਮਤੀ ਹੈ ਕਿ ਮੈਨੂੰ ਬਾਅਦ ਵਿੱਚ ਬੀਬੀ ਰਜਿੰਦਰ ਕੌਰ ਹੋਰਾਂ ਨਾਲ ਜਦੋਂ ਅਨਫੋਰਚੁਨੇਟਲੀ ਮਾੜੇ ਕਾਲੇ ਦਿਨਾਂ ਵਿੱਚ ਪੰਜਾਬ 'ਚ ਉਹਨਾਂ ਦਾ ਮਰਡਰ ਹੋਇਆ ਲੋਕ ਐਸਾ ਫੇਟ ਕਿ ਕਿੱਡੀ ਕਿੱਡੀ ਮਹਾਨ ਸੇਵਾ ਜਿਨ ਸੇਵਿਆ ਤੇ ਪਾਇਆ ਮਾਣ ਉਹ ਜੂਏ ਬੋਲਣ ਗਏ ਸਨ ਨਿਊਯਾਰਕ ਤੇ ਨਿਊਯਾਰਕ ਵੀ ਮੈਨੂੰ ਮਿਲੇ ਬੀਬੀ ਰਜਿੰਦਰ ਕੌਰ ਵੀ ਕਿਉਂਕਿ ਉਹ ਰਾਜ ਸਭਾ ਦੇ ਉਦੋਂ ਮੈਂਬਰ ਸਨ ਤੇ ਅਸੀਂ ਵੀ ਇਸ ਟੀਮ ਲੈ ਕੇ ਗਏ ਹੋਏ ਸੀ ਔਰ ਉਹਨਾਂ ਦੇ ਅੰਦਰ ਵੀ ਇੰਨੀ ਕਲੈਰਿਟੀ ਔਰ ਇੰਨਾ ਪਿਆਰ ਸੀ ਕੌਮ ਪ੍ਰਤੀ ਔਰ ਅੱਗੇ ਉਹਨਾਂ ਦੀ ਬੇਟੀ ਖੁਸ਼ਕਿਸਮਤੀ ਹੈ ਕਿ ਜੋ ਕੌਰ ਉਹ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਨੇ ਮੈਂ ਜ਼ਿਆਦਾ ਹੋਰ ਸਮਾਂ ਨਾ ਲੈ ਕੇ ਮਾਸਟਰ ਜੀ ਨੂੰ ਅੱਜ ਅਸੀਂ ਸਾਰੇ ਤੁਹਾਡੇ ਰਾਹੀਂ ਸਾਰਾ ਹਿੰਦੁਸਤਾਨ ਇਸ ਗੱਲ ਲਈ ਧੰਨਵਾਦੀ ਹੈ ਦਿੱਲੀ ਗੁਰਦੁਆਰਾ ਮੈਨੇਜਮੈਂਟ ਕਮੇਟੀ ਦਾ ਕਿ ਉਹਨਾਂ ਨੇ ਐਡੇ ਵੱਡੇ ਇੰਟਲੈਕਚੁਅਲ ਐਡੇ ਵੱਡੇ ਦੇਸ਼ ਭਗਤ ਐਡੇ ਵੱਡੇ ਮੈਂ ਸਮਝਦਾ ਕਿ ਇਮਾਨਦਾਰੀ